सत श्री अकाल जी, चढ़दी कला टाइम टीवी वेख रहे सारे दर्शकों का प्रोग्राम खास मुलाकात दे विच स्वागत है। जिवें कि तुसी जानते हो कि इस प्रोग्राम दे राही असी वख-वख शख्सियतां नूं आप जी दे रूबरू करदे हां। अज साडे नाल मौजूद ने सिख पंथ दी महान शख्सियत, लेखक अते उके सिख विद्वान डॉक्टर सरूप सिंह जी अलग जी। सब तो पहला उन्हां दा स्वागत कर लैने आं, फिर गल्लां बातां दा सिलसिला शुरू करांगे। स्वागत है जी आप जी दा। हाँ जी सरदार अलग जी, जिवें कि आप जी द्वारा जिहड़ियां किताबां जिन्नियां भी लिखियां गईयां ने सिख इतिहास दे संबंध विच वाकई लाजवाब ने, इधर सिख इतिहास की लिखती वाल लिखण वाल किवें प्रेरित होए? मैं बिजली बोर्ड इत्थे पंजाब सरकार से पटियाले जी डायरेक्टर एडमिनिस्ट्रेशन एंड सेक्रेटरी रिक्रूटमेंट सी। अज तो 25-26 साल पहले जी मैं रिटायर होने तो बाद सोचा कि अज तो 50 साल पहले मैं इंग्लैंड पढ़ता हुंदा सी जी। तो उत्थे मैं जिस अपने पढ़ाई के सिलसिले किसी पास भी जाना, हवाई जहाज जी मैं क्रिश्चियनिटी का लिटरेचर मिलता सी, होटल च मिलता सी, सड़क से मिलता सी, बसें च मिलता सी। तो मैनू लग्या भी इहदे नाल एक कॉन्सटेंटली अवेयरनैस पैदा हो रही है उन्हां दे धर्म दी। तो फिर मैं सोचा जी इह कर सकदे तां असीं नहीं कर सकदे जी। पर प्रॉब्लम सी भाई ओह लिटरेचर फ्री बनदे सी जी। तो मैं सोचा जी फ्री बनना बड़ा मुश्किल काम है, पर मैं निश्चय कर लिया कि सिर्फ सुक्की रोटी तो गुजारा कर लांगा। हालांकि मैं डायरेक्टर सी, मेरी चंगी तनखा सी उस वक्त भी, और टीन दे छत थले रह लांगा, लेकिन एक किताबां छाप के मैं भी फ्री बननी मैं कुछ हो जाए। सो 30 साल 35 साल 40 साल पहले मैं ये शुरू करता नौकरी विच, लेकिन जो मैं रिटायर होया फिर तो फुल स्विंग च काम कीता। और उस वक्त मैंने सारे कहते हैं हो नहीं सकना, किताब तुसी एक छापो तो इस किताब की 1000 कापी 1,00,000 रुपया लग जाएगा जी। तो तुसी फ्री बननी है 1,000 बंदे, तुसी गुरुद्वारा साहब चल जाओ तो 5 मिनट में वंडी जाएगी बिल्कुल, तो किवें तुसी चलाओगे? तो मैं कह गल तो ठीक है तुहाडी, पर मैं तो अपनी डोरी बाबे नानक ते छड्डी है, गुरु तेग बहादुर साहब अगे अरदास कीते दुख नाल जाके, बाकी काम उन्हां करना। मैं तो एक ओंकार सतगुर प्रसाद लिख देना, बाकी उन्होंने करना जी। और मनदीप जी एक बड़ी मैं तो समझना मेरे उत्ते गुरु ने इतनी मेहर की है कि इतना औखा काम जरा एस जी बी सी अज भी कह रही है भी असी फ्री नहीं बन सकते। बिल्कुल जी, छोटे छोटे ट्रैक्ट बना के वंडे जांदे ने उन्हां, पर उह साडे कोल किताबां लै गए रोज दरबार साहब का, हर रोज कोई ना कोई बंदा आता, बहुत वे वे बंदे आते हैं, इतने सैट भेज दो, इतने सैट भेज दो, इतने दे। और असी हफ्ते ही 2 बारी दरबार साहब जाके खुद अपनी गड्डिया खड़िया करके उत्थे लोग साढ़े कपड़े पाड़न आते, इतनिया किताब ये हरिमंदर दर्शन ये 213 एडिशन असी छाप के बन चुके, इतनी डीलक्स किताब है, 32 फोटो लगी हैं और ये हिंदी च भी है, पंजाबी च भी है, इंग्लिश च भी है, इंग्लिश 50 एडिशन छाप चुके हैं, हिंदी से पता नहीं लेटेस्ट इतनी सोहनी किताब है। लोग देख दंग रह जाता भी ये किवें कारण हो रहा है। तो मैं खुद भी कई बार अपने गुरु नाल अद्धी रात नूं गल करदा सच्चे पातशाह ये मेहर बड़ाई रखी, नहीं तो मेरे वर्ग गूंगे ना लिखना आवे बोलना आवे तो पढ़ना आवे, पर ये तेरी मेहर है, मैं इस करवात तेरी देख रहा पर जारी रखी। सो मतलब जी असी इस वक्त तकरीबन 24 देशों में साढ़े इस शब्द लंगर लगे न, और उत्थे किताबां गोरे भी पंजाबी भी नॉन पंजाबी भी लै के पढ़ते, सानू फीडबैक भी भेजते हैं, दिस इज वंडरफुल सर्विस यू हैव डन जी। ते एक साड़ी किताब एक्सीलेंस ऑफ सिखिज्म पढ़न तो बाद एक थॉमसन ना दे प्रोफेसर ने मैं न्यूयॉर्क तो टेलीफोन की थी जी। कि जे किताब 50 साल पहले लिखी होती तो तुसी अज सड़क ते जदों लंघदे होते तो लोग सलूट मारते भी दुनिया का बेस्ट इंसान जा रहा है। तो पर तुसी लिख के पता नहीं छुपाई नहीं की नहीं कीता, मैं यार मैनू नहीं पता, मैं तो हुणे ही लिखी है। कहने 50 साल पहले क्यों नहीं आई? मैं उन्हें कहा मैं थॉमस मैं इसका दी जवाब दे सकता जी भी मैं तो अपने तौर पे जतन शुरू किया है हुण पहला नहीं होया। फिर कह नहीं तेरी कौम नु सीरियसली सोचना चाहिए, जो जी किताब किसी भी धर्म च नहीं लिखी गई जी, नॉन सिक्स ने सिखा बारे की क्या जी, तो 200 एंट्रियों दे पाईयां और एडियां लाजवाब हवाले दे के, ये गलत नहीं पता किसी नु जी। मैं थॉमसन मैं लाइटली तो जवाब देना, गुरु साहब ने हुक्म करता भी इस रूप सिंह अलग लिखेगा, तो 50 साल पहले मेरी औकात नहीं थी कि मैं लिख सका जी। तो हुण उन्हें समझाना भी थोड़ा बहुत लिखण जोगा हो गया, तो उन्होंने कहा लिख, तो मैं लिखती, और कहना यार इस तो वड्डी सेवा कोई नहीं, हुण मेरी एक बेनती है तुहानू जी, मैं सिखा नू या तो टैक्सी ड्राइवर समझना या गैस पाने वाले पेट्रोल पंप से समझना, पर तुसी तो वो कुछ हो
ਯੂਨੀਕ ਪਰਸਨ ਹੋ ਤੁਸੀਂ ਦੁਨੀਆ ਦੇ, ਐਂਡ ਰੈਸਟ ਆਫ ਦਾ ਵਰਲਡ ਇਜ਼ ਦੀ ਰੈਸਟ ਆਫ ਦਾ ਵਰਲਡ, ਬਾਕੀ ਸਭ ਰਹਿਣ ਖੂੰਹਦੇ, ਤੁਸੀਂ ਹੋ ਜਿਹੜੇ ਸਭ ਤੋਂ ਯੂਨੀਕ ਹੋ, ਪਰ ਲੁੱਕ ਕੇ ਬੈਠੇ ਹੋ। ਇਸ ਨੂੰ ਤੁਸੀਂ ਹੁਣ ਵੀ ਕੋਸ਼ਿਸ਼ ਕਰੋ, ਇਸ ਕਿਤਾਬ ਨੂੰ ਤੁਸੀਂ ਇਤਨਾ ਹਾਈਲਾਈਟ ਕਰੋ ਕਿ ਜਦੋਂ ਇਹ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇਗੀ ਤਾਂ ਫਿਰ ਵੀ ਉਹ ਸਿੱਖ ਨਾਲ ਮਿਲ ਕੇ ਖੁਸ਼ੀ ਮਹਿਸੂਸ ਕਰਨਗੇ। ਔਰ ਮੈਂ ਸਮਝਦਾ ਇਸ ਲਿਟਰੇਚਰ ਦਾ ਇਹ ਅਸਰ ਹੋਇਆ ਸੀ, 50 ਲੱਖ ਕਿਤਾਬਾਂ ਛਾਪ ਕੇ ਇਸ ਵਕਤ ਸਾਰੇ ਸੰਸਾਰ 'ਚ ਵੰਡ ਚੁੱਕੇ ਹਾਂ ਔਰ ਸਾਨੂੰ ਸਰਟੀਫਿਕੇਟ ਮਿਲੇ ਇਸ ਬਾਰੇ। ਔਰ ਇਹ ਜਿਹੜੀ ਕਿਤਾਬ ਹੈ ਧੰਨ ਨਾਨਕ ਤੇਰੀ ਵੱਡੀ ਕਮਾਈ, ਇਸ ਦਾ ਹਿੰਦੀ ਰੂਪ ਹੈ ਸਤਿਗੁਰ ਨਾਨਕ ਪ੍ਰਗਟਿਆ, ਔਰ ਇਹ ਤੁਸੀਂ ਦੇਖ ਸਕਦੇ ਜੀ, ਗੁਰੂ ਨਾਨਕ ਦਾ ਮਾਸਟਰ ਡਰਾਇੰਗ ਇੰਗਲਿਸ਼ ਵਿੱਚ ਵੀ ਇਹਦਾ ਐਡੀਸ਼ਨ ਜਿਹੜਾ ਉਪਲਬਧ ਹੈ। ਅਸੀਂ 3 ਸਾਲ ਪਹਿਲੇ ਇਹ ਪ੍ਰੋਗਰਾਮ ਬਣਾਇਆ ਕਿ ਅਸੀਂ ਗੁਰੂ ਨਾਨਕ ਸਾਹਿਬ ਦੀ ਐਡੀ ਵੱਡੀ ਸ਼ਤਾਬਦੀ ਆ ਰਹੀ, 600 ਸਾਲਾਂ ਦਾ ਸਾਡੇ 'ਚ ਕਿਸੇ, ਤੁਸੀਂ ਤਾਂ ਦੇਖੋਗੇ ਅਸੀਂ ਤਾਂ ਨਹੀਂ ਦੇਖਣੀ, ਅਤੇ ਕਿਉਂ ਨਾ ਗੁਰੂ ਨਾਨਕ ਸਾਹਿਬ ਬਾਰੇ, ਜਿਹੜੇ ਜਿਨ੍ਹਾਂ ਦਾ ਗੁਰੂ ਹੀ ਸ਼ਬਦ ਗੁਰੂ ਸੀ, ਉਹ ਆਪਣੇ ਆਪ ਨੂੰ ਉਹਨਾਂ ਸਿੱਧਾਂ ਨੂੰ ਕਿਹਾ ਵੀ ਮੇਰਾ ਗੁਰੂ ਸ਼ਬਦ ਗੁਰੂ ਹੈ, ਬਿਲਕੁਲ। ਤਾਂ ਅਸੀਂ ਲੰਗਰ ਵਾਲੇ ਪਾਸੇ ਦੂਜੇ 'ਤੇ ਲੱਗੇ, ਲੰਗਰ ਦਾ ਖਿਆਲ ਨਹੀਂ ਰੱਖਿਆ, ਬਿਲਕੁਲ। ਔਰ ਅਸੀਂ ਫਿਰ ਇਹ ਸੋਚਿਆ ਕਿ ਇਹ ਕਿਤਾਬਾਂ ਅੰਗਰੇਜ਼ੀ 'ਚ ਹੀ ਹੋਣੀ ਚਾਹੀਦੀ, ਹਿੰਦੀ 'ਚ ਵੀ ਹੋਣੀ ਹੈ, ਪੰਜਾਬੀ 'ਚ ਹੋਣੀ ਚਾਹੀਦੀ। ਔਰ ਅਸੀਂ, ਮੈਂ ਉਹਨਾਂ ਦੇ ਹਸਪਤਾਲ 'ਚ ਬੈਠ ਕੇ ਲਿਖਿਆ ਕਿਉਂਕਿ ਮੈਨੂੰ ਪ੍ਰੋਬਲਮ ਹੋ ਗਈ ਸੀ ਜੀ। ਔਰ ਅੱਜ ਅਸੀਂ ਇਹਨਾਂ ਕਿਤਾਬਾਂ ਦੇ 1-1 ਲੱਖ ਕਾਪੀ ਇਹ ਅਸੀਂ ਵੰਡ ਚੁੱਕੇ ਹਾਂ, ਔਰ ਅਸੀਂ ਅਗਲੇ 3 ਸਾਲ ਇਹ ਕਾਰਜ ਹਾਲੇ ਹੋਰ ਚਲਾਉਣਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਜ਼ਿੰਦਗੀ ਨੂੰ ਮੈਂ ਜਦੋਂ ਦੇਖਿਆ, 70 ਸਾਲ ਦੀ ਜ਼ਿੰਦਗੀ 'ਚ ਉਹਨਾਂ 1 ਪਲ ਵੀ ਚੈਨ ਨਾਲ ਨਹੀਂ ਕੱਟਿਆ ਜਿਹੜਾ ਆਪਣੇ ਵਾਸਤੇ ਕੱਟਿਆ ਹੋਇਆ, ਉਹਨਾਂ ਦੁਨੀਆ ਵਾਸਤੇ, ਮਨੁੱਖਤਾ ਵਾਸਤੇ, ਇਨਸਾਨੀਅਤ ਵਾਸਤੇ, ਸੱਚ ਦਾ, ਨੇਕੀ ਦਾ, ਪਿਆਰ ਦਾ, ਹਮਦਰਦੀ ਦਾ, ਵੰਡ ਛਕਣ ਦਾ, ਨੇਕ ਕਰਨ ਦਾ, ਸਰਬੱਤ ਦਾ ਭਲਾ ਮੰਗਣ ਦਾ, ਰਜ਼ਾ ਵਿੱਚ ਰਾਜ਼ੀ ਰਹਿਣ ਦਾ, ਤਿਆਗ ਕਰਨ ਦਾ, ਐਸੇ ਲਾਜਵਾਬ, ਔਰ ਮਨੁੱਖਤਾ ਵਿੱਚ ਬਰਾਬਰੀ ਅਤੇ ਸ਼ਾਂਤੀ। ਕੱਲ ਅਸੀਂ ਡੇਰਾ ਬਾਬਾ ਨਾਨਕ ਕਿਤਾਬਾਂ ਵੰਡ ਰਹੇ ਸੀ, ਤੋ ਪਾਕਿਸਤਾਨੀ ਵੀ ਸਾਡੇ ਕੋਲ ਲੈਂਦੇ, ਖੁਸ਼ ਹੋਏ, ਕਦੇ ਜੰਗ ਤੇ ਇੰਡੀਆ ਤੇ ਹਿੰਦੁਸਤਾਨ ਦੀ ਰੋਜ਼ ਸੁਣਦੇ ਹਾਂ, ਪਰ ਇਹ ਇੱਕ ਰਸਤਾ ਜਿਹੜਾ ਨਾ, ਇਹ ਸ਼ਾਂਤੀ ਦਾ ਰਸਤਾ ਹੈ, ਇੰਡੀਆ ਔਰ ਪਾਕਿਸਤਾਨ ਦਾ ਇਹ ਸ਼ਾਂਤੀ ਦਾ ਰਸਤਾ ਹੈ, ਇਹ ਗੁਰੂ ਨਾਨਕ ਦਾ ਰਸਤਾ ਹੈ, ਇਸ ਉੱਤੇ ਸ਼ਾਂਤੀ ਔਰ ਸੁੱਖ ਹੈ। ਔਰ ਅਸੀਂ ਅੱਲਾਹ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਰਸਤਾ ਇਸ ਤਰ੍ਹਾਂ ਕਾਮਯਾਬ ਹੋਵੇ ਕਿ ਸਾਰੀ ਦੁਨੀਆਂ ਵਿੱਚ ਗੁਰੂ ਨਾਨਕ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਹੋਵੇ। ਤਾਂ ਮੈਂ ਸਮਝਦਾ ਇਸ ਲਿਟਰੇਚਰ ਰਾਹੀਂ ਵੀ ਅਸੀਂ ਇੱਕ ਸੁਨੇਹਾ ਗੁਰੂ ਨਾਨਕ ਸਾਹਿਬ ਦਾ, ਜੋ ਉਹਨਾਂ ਨੇ ਇਤਨਾ ਕੁਛ ਕੀਤਾ ਹੈ, ਅਸੀਂ ਉਹਨੂੰ ਕਿਤਾਬ ਦੇ ਰਸਤੇ ਕੁਛ ਨਾ ਕੁਛ ਤਾਂ ਦੱਸ ਹੀ ਸਕਣਗੇ। ਔਰ ਮੇਰਾ ਖਿਆਲ ਹੈ ਜੋ ਸਾਨੂੰ ਫੀਡਬੈਕ, ਇਹ ਜਿਹੜੀ ਯਾਤਰਾ ਦੀ ਗੱਡੀ ਗਈ ਹੈ ਸਾਰੇ ਹਿੰਦੁਸਤਾਨ ਵਿੱਚ, ਅਸੀਂ ਬਹੁਤ ਸਾਰੇ ਸ਼ਹਿਰਾਂ ਵਿੱਚ ਹਿੰਦੀ, ਇੰਗਲਿਸ਼ ਔਰ ਪੰਜਾਬੀ ਦੀ ਕਿਤਾਬਾਂ ਪਹਿਲਾਂ ਹੀ ਭੇਜੀਆਂ ਸਨ, ਔਰ ਉਹ ਕਿਤਾਬਾਂ ਜਦੋਂ ਉਸ ਗੱਡੀ ਨਾਲ ਲੋਕਾਂ ਨੂੰ ਮਿਲੀਆਂ ਉਹਨਾਂ ਦਾ ਫੀਡਬੈਕ ਸਾਨੂੰ ਆਇਆ, ਚਲੋ ਨਾਲ ਦੀ ਨਾਲ ਉਹਨਾਂ ਨੂੰ ਗੁਰੂ ਨਾਨਕ ਬਾਰੇ ਪਤਾ ਤਾਂ ਲੱਗੇ, ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਕੀ ਸੀ। ਅੱਗੇ ਵੀ ਸ਼ਤਾਬਦੀਆਂ ਆਈਆਂ, ਅਸੀਂ ਤਮਾਸ਼ਾ ਦੇਖਿਆ, ਉਹਨਾਂ ਦਾ ਲਫ਼ਜ਼ ਸੀ, ਅਸੀਂ ਤਮਾਸ਼ਾ ਦੇਖਿਆ, ਅਸਮਾਨ ਤੋਂ ਫੁੱਲ ਗਿਰ ਰਹੇ ਨੇ ਹਵਾਈ ਜਹਾਜ਼ ਰਾਹੀਂ, ਬੀਬੀਆਂ ਸੜਕਾਂ ਤੋਂ ਤੋ ਕੇ ਸ਼ਬਦ ਗਾ ਰਹੀਆਂ, ਅਸੀਂ ਕਿਹਾ ਵੀ ਇਹਨਾਂ ਦੀ ਕੋਈ ਧਾਰਮਿਕ ਸ਼ਰਧਾ ਹੋਣੀ ਹੈ, ਕੋਈ ਸਮਾਗਮ ਹੋਣਾ, ਪਰ ਸਾਨੂੰ ਕੋਈ ਵਾਕਫੀ ਨਹੀਂ ਹੋਈ। ਪਰ ਜਦੋਂ ਸਾਨੂੰ ਇਹ ਕਿਤਾਬ ਮਿਲੀ ਹੈ ਸਤਿਗੁਰੂ ਨਾਨਕ ਪ੍ਰਗਟਿਆ ਹਿੰਦੀ ਵਿੱਚ, ਜਾਂ ਮਿਲੀ ਗੁਰੂ ਨਾਨਕ ਦਾ ਮਾਸਟਰ ਡਿਵਾਈਨ ਜੀ, ਜਾਂ ਧੰਨ ਨਾਨਕ ਤੇਰੀ ਵੱਡੀ ਕਮਾਈ, ਤਾਂ ਅਸੀਂ ਘਰ ਜਾ ਕੇ ਪਤਾਸੇ ਦੇ ਪ੍ਰਸ਼ਾਦ ਤੋਂ ਲੈ ਲਿਆ, ਉਸ ਤੋਂ ਬਾਅਦ ਫਿਰ ਇਹਦੇ ਸੰਗਤ ਬਾਣੀ, ਔਰ ਜਦ ਤੱਕ ਇਹਨੂੰ ਪੜ੍ਹ ਕੇ ਤਸੱਲੀ ਨਹੀਂ ਹੋਈ, ਅਸੀਂ ਰੋਟੀ ਨਹੀਂ ਖਾਧੀ, ਬਈ ਗੁਰੂ ਨਾਨਕ ਸਾਹਿਬ ਤੇ ਇਹ ਤਾਂ ਸਾਡੇ ਨਾ, ਇਹ ਸਿੱਖਾਂ ਦੇ ਨਹੀਂ, ਬਿਲਕੁਲ ਸਾਰੀ ਮਨੁੱਖਤਾ ਦੇ, ਸਾਰੀ ਹਿਊਮਨ ਰੇਸ ਦੇ ਗੁਰੂ ਜੀ। ਤੇ ਜੇ ਹਿਊਮਨ ਰੇਸ ਦੇ ਗੁਰੂ ਤਾਂ ਅਸੀਂ ਹਨੇਰੇ 'ਚ ਕਿਉਂ, ਸਾਨੂੰ ਕਿਉਂ ਨਹੀਂ ਪਤਾ ਲੱਗਾ। ਫਿਰ ਉਹਨਾਂ ਨੇ ਸਾਨੂੰ ਲਿਖਿਆ ਵੀ ਅਸੀਂ ਤੁਹਾਡੇ ਰਿਣੀ ਹਾਂ, ਸ਼ਾਬਾਸ਼ ਹੈ ਤੁਹਾਨੂੰ ਕਿ ਤੁਸੀਂ ਸਾਨੂੰ ਗੁਰੂ ਨਾਨਕ ਸਾਹਿਬ ਨਾਲ ਜੋੜਿਆ, ਜਿਹੜੇ ਕਿ ਸਾਡੇ ਸਾਨੂੰ ਪਤਾ ਨਹੀਂ ਸੀ। ਸੋ ਮੈਂ ਸਮਝਦਾ ਸਾਡੇ ਵਾਸਤੇ ਚੈਲੇਂਜ ਹੈ, ਇਹ ਸਾਡੀ ਕੌਮ ਵਾਸਤੇ ਵੀ ਚੈਲੇਂਜ ਹੈ। ਬਿਲਕੁਲ ਜੀ, ਜੇ ਅਸੀਂ ਕਹਿੰਦੇ ਗੁਰੂ ਨਾਨਕ ਸਾਡੇ ਨਾ, ਤੇ ਗੁਰੂ ਨਾਨਕ ਨੂੰ ਅਸੀਂ ਸਹੀ ਤਰ੍ਹਾਂ ਦੱਸ ਤਾਂ ਸਕੀਏ, ਬਿਲਕੁਲ ਜੀ, ਮਨੁੱਖਤਾ ਦੇ ਬਣਾਉਂਦੇ, ਬਿਲਕੁਲ। ਮੈਂ ਇਸ ਕਿਤਾਬ 'ਚ ਲਿਖਿਆ ਕਿ 20-25 ਦੇਸ਼ਾਂ ਵਿੱਚ ਜਿਸ ਜਿੱਥੇ ਗੁਰੂ ਨਾਨਕ ਸਾਹਿਬ ਗਏ ਨੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਆਪਣਾ, ਬਿਲਕੁਲ ਜੀ, ਵੱਖਰੇ ਨਾਮ ਦੇ ਤੌਰ ਤੇ ਜਾਣਿਆ, ਗੁਰੂ ਆਪਣਾ, ਪੀਰ ਆਪਣਾ, ਵਲੀ ਹਿੰਦ ਆਪਣਾ, ਲਾਮਾ, ਸਭ ਕੁਛ ਕਹਿ ਕੇ ਉਹਨਾਂ ਕਹਿੰਦੇ ਇਸ ਤੋਂ ਉੱਤੇ ਸਾਡਾ ਕੋਈ ਹੈ ਨਹੀਂ। ਤੇ ਜੇ ਉਹ ਸਾਰੇ ਹੀ ਇਹ ਗੱਲ ਕਹਿੰਦੇ ਤਿਬਤੀਆਂ ਦੀ, ਤਾਂ ਹੁਣ ਵੀ ਕਿਸੇ ਨੂੰ ਸਜ਼ਾ ਦੇਣੀ ਹੋਵੇ, ਕਹਿੰਦੇ ਤੇ ਪੱਥਰ ਦੇ ਉੱਤੇ ਨਾ ਮੂਲ ਮੰਤਰ ਉੱਕਰਦੇ, ਮੂਲ ਮੰਤਰ ਉੱਕਰਦੇ, ਜਿਹੜਾ ਕਸੂਰ ਮਾਫ। ਜੇ ਮੈਂ ਸਮਝਦਾ ਕਿਤਨਾ ਵੱਡਾ ਉਹਨਾਂ ਦਿਮਾਗ 'ਚ ਵਿਚਾਰ ਹੈ ਕ
ਕਿ ਇਹ ਮੂਲ ਮੰਤਰ ਲਿਖਿਆ ਕੋਈ ਪੜ੍ਹੇਗਾ ਤੇ ਉਹਨਾਂ ਨੇ ਆਪਣੀ ਤਿਬਤੀਨ ਭਾਸ਼ਾ ਚ ਟ੍ਰਾਂਸਲੇਟ ਕਰਕੇ ਮੂਲ ਮੰਤਰ ਗੁਰੂ ਨਾਨਕ ਲਿਖਿਆ। ਤੋ ਉਹ ਕਹਿੰਦੇ ਮੰਦਰ ਚ ਫਿਰ 10,000 ਬੰਦਾ ਆਉਂਦਾ, ਤੋ ਉਹ 10,000 ਬੰਦਾ ਪ੍ਰਸ਼ਾਦ ਰੂਪ ਚ ਇਹ ਮੂਲ ਮੰਤਰ ਲੈ ਕੇ ਜਾਏਗਾ ਔਰ ਗੁਰੂ ਨਾਨਕ ਬਾਰੇ ਇਤਨੀ ਸ਼ਰਧਾ ਰੱਖੇਗਾ ਕਿ ਉਹ ਕੋਈ ਪਾਪ ਨਹੀਂ ਕਰ ਸਕਦਾ, ਕੋਈ ਜ਼ਿਆਦਤੀ ਨਹੀਂ ਕਰ ਸਕਦਾ, ਕੋਈ ਝੂਠ ਨਹੀਂ ਬੋਲ ਸਕਦਾ। ਉਹ ਲੋਕੀ ਇਤਨੇ ਸਾਦੇ ਔਰ ਬਿਲਕੁਲ ਸਪਸ਼ਟ ਨੇ ਤੇ ਗੁਰੂ ਪ੍ਰਤੀ ਸ਼ਰਧਾ ਰੱਖਦੇ ਨੇ ਜੀ। ਤੋ ਮੈਂ ਸਮਝਦਾ ਲੋੜ ਹੈ ਇਸ ਚੀਜ਼ ਦੀ, ਅਸੀਂ ਸਾਰੀ ਦੁਨੀਆ ਚ ਇਹ ਸਮਾਗਮ ਕਰ ਰਹੇ ਹਾਂ ਬਹੁਤ ਵੱਡਾ, ਗੁਰੂ ਨਾਨਕ ਸਾਹਿਬ ਦਾ ਇੱਕ ਇੰਟਰਨੈਸ਼ਨਲ ਕਿਸਮ ਦਾ ਕੋਰੀਡੋਰ ਬਣ ਰਿਹਾ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰਬਾਨੀ, ਉਹਨਾਂ ਦੀ ਕਿਰਪਾ, ਔਰ ਅਸੀਂ ਕਹਿੰਦੇ ਜਿਹੜੇ ਇਸ ਤੋਂ ਲੰਘੇ ਗੁਰੂ ਨਾਨਕ ਸਾਹਿਬ ਦੀ ਆਤਮਾ ਦੇ ਜਿਹੜੇ ਗੁਣ ਨੇ ਉਹਦੇ ਵਿੱਚ ਸੰਚਿਤ ਹੋ ਜਾਣ। ਅਸੋ ਕਿਤੇ ਲੋੜ ਹੈ ਉਹਨਾਂ ਦੀ ਖਾਲਸਾ ਜੀ। ਦੁਨੀਆ ਗੁਰੂ ਨਾਨਕ ਦਾ ਨਾਂ ਲੈ ਕੇ ਵੀ ਬੇਈਮਾਨੀ ਕਰੀ ਦੇ, ਬਾਹਰ ਲਿਖਿਆ ਗੁਰੂ ਨਾਨਕ ਮੈਡੀਕਲ ਸਟੋਰ ਵਿੱਚ ਦਵਾਈਆਂ ਸਾਰੀਆਂ ਬੋਗਸ ਵਿੱਚ ਜਾ ਰਹੀਆਂ ਜਿਹੜੀ ਕਿ ਕਿਸੇ ਦੀ ਜ਼ਿੰਦਗੀ ਨੂੰ ਖਤਮ ਹੀ ਕਰ ਸਕੇ। ਇਸ ਵਕਤ ਤੱਕਣ ਅਸੀਂ ਇਸ ਤਰ੍ਹਾਂ ਦੀਆਂ 109 ਕਿਸਮ ਦੀ ਕਿਤਾਬਾਂ ਛਾਪ ਕੇ ਵੰਡ ਰਹੇ ਹਾਂ, 109 ਕਿਸਮ ਦੀਆਂ। ਔਰ ਜਿਸ ਜਿਸ ਨੇ ਜਿਹੜੀ ਜਿਹੜੀ ਵੀ ਕਿਤਾਬ ਪੜ੍ਹੀ ਹੈ, ਹੁਣ 109 'ਚ ਕੋਈ ਵਿਸ਼ਾ ਛੱਡਿਆ ਹੀ ਨਹੀਂ, ਕੇਸਾਂ ਬਾਰੇ, ਨਸ਼ਿਆਂ ਬਾਰੇ, ਪਿਆਰ ਬਾਰੇ, ਸਿੱਖੀ ਦੇ ਜਲਵੇ ਬਾਰੇ, ਸਿੱਖੀ ਦੇ ਚੁਣੌਤੀਆਂ ਬਾਰੇ, ਅਸੀਂ ਆਪਣੀਆਂ ਅਣਜੰਮੀਆਂ ਧੀਆਂ ਨੂੰ ਕਿਵੇਂ ਮਾਰ ਰਹੇ ਹਾਂ ਉਹਦੇ ਬਾਰੇ ਬਹੁਤ ਕੁਛ ਅਸੀਂ ਲਿਖਿਆ। ਔਰ ਲੋਕ ਸਾਨੂੰ ਕਹਿੰਦੇ ਇਤਨਾ ਹੌਟ ਵਿਸ਼ੇ ਉੱਤੇ ਵੀ ਤੁਸੀਂ ਲਿਖਦੇ, ਜਿਹੜੀ ਗੱਲ ਕੱਲ੍ਹ ਵਾਪਰਦੀ ਹੈ ਉਸਦੇ ਉੱਤੇ ਤੁਸੀਂ ਕਿਤਾਬ ਲਿਖ ਦਿੰਦੇ ਹੋ। ਮਿਸਟੇਕਨ ਆਈਡੈਂਟੀ ਆਫ ਸਿੱਖਸ, ਜਦੋਂ ਟਾਵਰ ਟਾਏ ਗਏ ਤਾਂ ਅਗਲੇ ਦਿਨ ਸਿੱਖਾਂ ਨੂੰ ਮਾਰਨਾ ਸ਼ੁਰੂ ਕਰਤਾ ਸੀ, ਤੇ ਉਹ ਮੇਰਾ ਲੜਕਾ ਕਹਿੰਦਾ ਡੈਡੀ ਨਾ ਲੱਗੀ ਕਸੂਰ ਸਿੱਖਾਂ ਦਾ, ਮੈਂ ਕਿਹਾ ਅਰੇ ਮਿਸਟੇਕਨ ਆਈਡੈਂਟੀ, ਉਹ ਸਾਨੂੰ ਗਲਤ ਸਮਝਦੇ। ਉਹ ਕਹਿੰਦੇ ਡੈਡੀ ਆਈਡੀਆ ਬੜਾ ਵਧੀਆ, ਨਾਂ ਬੜਾ ਸੋਹਣਾ, ਇਹਦੇ ਉੱਤੇ ਕਿਤਾਬ ਲਿਖ ਦਿਓ। ਮੈਂ ਕਿਹਾ ਯਾਰ ਕਿਤਾਬ ਇਸ ਤਰ੍ਹਾਂ ਥੋੜੀ ਲਿਖੀ ਜਾਂਦੀ, ਲੇਕਿਨ ਉਹ ਕਹਿੰਦੇ ਨਹੀਂ ਡੈਡੀ, ਇਸ ਵਕਤ ਮੌਕਾ ਡਿਮਾਂਡ ਕਰਦਾ। ਅਸੀਂ ਇੱਕ ਹਫ਼ਤਾ ਪਹਿਲੇ ਅਮੈਰੀਕਾ ਤੋਂ ਉਹਨਾਂ ਟਾਵਰ ਦੇ ਉੱਤੇ ਚਾਹ ਪੀ ਕੇ ਆਇਆ ਸੀ, ਤੇ ਉਹ ਜਦੋਂ ਜਲਦੇ ਦੇਖੇ ਮੈਂ ਘਰ ਜਾ ਕੇ ਕਿਤਾਬ ਲਿਖਣੀ ਸ਼ੁਰੂ ਕਰਤੀ ਮਿਸਟੇਕਨ ਆਈਡੈਂਟੀ ਆਫ ਸਿੱਖ। ਮੇਰੇ ਬੱਚਿਆਂ ਨੇ ਮੈਨੂੰ 6 ਦਿਨਾਂ 'ਚ ਉਹ ਕਿਤਾਬ ਛਪਵਾ ਦਿੱਤੀ। 7ਵੇਂ ਦਿਨ ਅਸੀਂ ਕਿਤਾਬਾਂ ਲੈ ਕੇ ਫਿਰ ਅਮਰੀਕਾ ਚਲੇ ਗਏ ਔਰ ਉੱਥੇ ਜਾ ਕੇ ਅਸੀਂ ਵੰਡੀਆਂ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਉਹ ਰਿਲੀਜ਼ ਕੀਤੀਆਂ ਔਰ ਉਹ ਕਹਿਣ ਲੱਗੇ ਇੱਕ ਐਸਾ ਪੁੱਲ ਬਣਤਾ ਤੁਸੀਂ ਈਸਟ ਔਰ ਵੈਸਟ ਵਿੱਚ, ਜੇ ਸਾਡੀਆਂ ਕੋਈ ਗਲਤੀਆਂ ਤਾਂ ਤੁਸੀਂ ਦਰੁਸਤ ਕਰਨ ਵਾਸਤੇ ਲਿਟਰੇਚਰ ਲੈ ਕੇ ਆ ਜਾਂਦੇ ਹੋ। ਬਿਲਕੁਲ ਜੀ। ਔਰ ਉਸ ਬੰਦੇ ਨੇ ਕੈਨੇਡਾ ਦੀ ਪਾਰਲੀਮੈਂਟ 'ਚ, ਲੱਗੀ ਪਾਰਲੀਮੈਂਟ 'ਚ ਮੇਰਾ ਸਨਮਾਨ ਕੀਤਾ ਹੈ, ਸਿਰਫ ਇਸ ਵਾਸਤੇ ਵੀ ਇਸਦਾ ਲਿਟਰੇਚਰ ਜਿਹੜਾ ਸਾਨੂੰ ਸਿੱਖ ਧਰਮ ਨੂੰ ਜਾਣਨ ਵਾਸਤੇ ਤਾਂ ਉਹਨਾਂ ਨੂੰ ਸਾਡੇ ਪਾਸੇ ਜਾਣ ਵਾਸਤੇ ਬਹੁਤ ਇੱਕ ਵੱਡਾ ਜ਼ਰੀਆ ਬਣ ਗਿਆ ਜੀ। ਤੇ ਉਹ ਕਹਿੰਦੇ ਇਹੋ ਜਿਹੀਆਂ ਸਰਵਿਸਿਸ ਅਗਰ ਚੱਲਦੀਆਂ ਨਾ ਹੋਣ ਤਾਂ ਡੈਫੀਨੇਟਲੀ ਦੁਨੀਆਂ ਵਿੱਚ ਸੁੱਖ ਸ਼ਾਂਤੀ ਦਾ ਪਸਾਰਾ। ਬਿਲਕੁਲ ਜੀ, ਗੁਰੂ ਨਾਨਕ ਦੇਵ ਜੀ ਤਾਂ ਹੈ ਹੀ ਸ਼ਾਂਤੀ ਦੀ ਗੱਲ ਕਰਦੇ ਨੇ, ਸਾਂਝੀ ਦੀ ਗੱਲ ਰੱਖ ਕੇ ਜੀ ਅਸੀਂ ਇਹ ਕਾਰਜ ਜਿਹੜਾ ਇਹ ਆਰੰਭਿਆ ਜੀ। ਔਰ ਗੁਰਸਾਹਿਬ ਮੇਲ ਵੀ ਕਰਦੇ ਨੇ, ਔਖਾ ਵੀ ਆਉਂਦੇ ਨੇ ਕਿਉਂਕਿ ਕਿਤਾਬ ਛਾਪ ਕੇ। ਬਿਲਕੁਲ ਜੀ, ਇੱਕ ਕਿਤਾਬ ਛਾਪਣੀ ਹੋਵੇ ਤਾਂ 109 ਕਿਸਮ ਦੀ ਕਿਤਾਬ ਜੀ। ਔਰ ਇਹ ਤੁਹਾਡੇ ਸਾਹਮਣੇ ਅਰਵਿੰਦਰ ਦਰਸ਼ਨ ਕਿਤਾਬ ਹੈ, ਇਹਦੇ 213 ਐਡੀਸ਼ਨ ਛਾਪ ਕੇ ਵੰਡਣੇ, ਇਹ ਵਰਲਡ ਰਿਕਾਰਡ ਹੈ, ਸਾਨੂੰ ਲਿਮਕਾ ਬੁੱਕ ਆਫ ਰਿਕਾਰਡ, ਉਹ ਸਾਡੇ ਕੋਲ ਹਰ ਸਾਲ ਆਉਂਦੇ ਨੇ। ਉਹ ਕਹਿੰਦੇ ਇਹ ਤੁਹਾਡਾ ਰਿਕਾਰਡ ਟੁੱਟਣਾ ਹੀ ਨਹੀਂ, ਤੁਸੀਂ ਆਪ ਹੀ ਤੋੜੀ ਜਾਂਦੇ, ਹਰ ਸਾਲ ਤੁਸੀਂ ਆਪ ਤੋੜੀ ਜਾਂਦੇ ਹੋ। ਤਾਂ 6-7 ਸਾਲ ਦੇ ਉਹ ਸਾਨੂੰ ਸਰਟੀਫਿਕੇਟ ਦੇ ਕੇ ਜਾਂਦੇ ਨੇ, ਬਹੁਤ ਖੁਸ਼ੀ ਮਹਿਸੂਸ ਕਰਦੇ ਨੇ। ਉਹ ਕਹਿੰਦੇ ਇਹ ਰੀਅਲੀ ਹੁਣ ਸਿੱਖ ਲਾਈਨ 'ਤੇ ਆ ਗਏ ਜੀ। ਤਾਂ ਮੈਂ ਸੁਣਦਾ ਇਹ ਗੁਰੂ ਦੀ ਕਿਰਪਾ ਹੈ, ਹੋਣਾ ਚਾਹੀਦਾ। ਬਿਲਕੁਲ ਜੀ, ਜਿਵੇਂ ਤੁਸੀਂ ਆਪ ਹੀ ਜ਼ਿਕਰ ਕਰ ਦਿੱਤਾ ਗੱਲਾਂ ਦੇ ਵਿੱਚ ਕਿ ਬਹੁਤ ਵੱਡੀ ਲੋੜ ਸੀ ਗਿਆਨ, ਜਿਹੜਾ ਸ਼ਬਦ ਹੈ, ਜਿਵੇਂ ਜਿਹੜਾ ਟਰੱਸਟ ਹੈ, ਅਲੱਗ ਸ਼ਬਦ ਜਗ ਟਰੱਸਟ, ਵਾਕਈ ਬਹੁਤ ਵਧੀਆ ਕਾਰਜ ਕਰ ਰਿਹਾ ਜੋ ਸ਼ਬਦ ਨੂੰ ਛਾਪ ਕੇ ਗਿਆਨ ਵੰਡਦਾ ਜੀ। ਮੈਨੂੰ ਕਈ ਲੋਕ ਕਹਿੰਦੇ ਯਾਰ ਨਾ ਹੀ ਜ਼ਰਾ ਅਲੱਗ ਲਿਖਿਆ ਜੀ, ਪਹਿਲੇ ਹੀ ਅਲੱਗ ਹੋ ਗਏ ਤੇ ਤੁਸੀਂ ਅਲੱਗ ਹੀ ਕੰਮ ਕਰ ਰਹੇ ਹੋ, ਇਸ ਅਲੱਗ ਦਾ ਅਰਥ ਕੀ ਹੈ ਜੀ? ਮੈਂ ਇਹ ਵਾਸਤੇ ਸੋਚਦੇ ਸਮਾਂ ਜਿਹੜੇ ਗਰੀਬ ਜਿਹੜੇ ਲੋਕੀ ਹੁੰਦੇ ਨਾ ਪਿੰਡਾਂ ਦੇ ਬਾਹਰ ਝੋਂਪੜੀਆਂ ਪਾ ਕੇ ਰਹਿੰਦੇ, ਉਹਨਾਂ ਨੂੰ ਕਹਿੰਦੇ ਅਲੱਗ ਹੀ, ਅਸੀਂ ਤਾਂ ਉਹ ਆ। ਲੇਕਿਨ ਤੁਸੀਂ ਹੁਣ ਪੁੱਛਦੇ ਹੋ ਤਾਂ ਮੈਂ ਇਹ ਕਾਰਨ ਅਲੱਗ ਦਾ ਮਤਲਬ ਯੂਨੀਕ ਜੀ, ਨਵੇਕਲਾ ਵੱਖਰਾ, ਇਹ ਕਾਰਜ ਹੀ ਵੱਖਰਾ, ਇਸ ਵਾਸਤੇ ਇਹ ਯੂਨੀਕ ਕਾਰਜ ਹੈ ਔਰ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਵੱਡੀਆਂ ਵੱਡੀਆਂ ਏਜੰਸੀਆਂ ਇਸ ਨੂੰ ਹੱਥ ਪਾਉਣ ਤੋਂ ਡਰਦੀਆਂ, ਹੁਣ ਵੀ ਡਰਦੀਆਂ। ਬਿਲਕੁਲ ਜੀ, ਜਿਵੇਂ ਤੁਸੀਂ ਆਪ ਹੀ ਕਹਿ ਦਿੱਤਾ ਕਿ SGPC ਦਾ ਦੇਖੋ ਇੰਨਾ ਬਜਟ ਹੈ, ਉਹ ਵੀ ਤੁਹਾਡੇ ਜੀ ਕਿਤਾਬਾਂ ਮੰਗਾਉਂਦੇ ਨੇ। ਮੈਂ ਉਹਨਾਂ ਨੂੰ ਕਿਹਾ ਵੀ ਅਸੀਂ 3 ਕਿਤਾਬਾਂ ਲਿਖੀਆਂ, ਤੁਸੀਂ ਇਹਨਾਂ ਨੂੰ ਹਿੰਦੁਸਤਾਨ ਦੀਆਂ ਭਾਸ਼ਾਵਾਂ 'ਚ ਲਿਖ ਦਿਓ, ਯੂਐਨਓ ਦੀ ਭਾਸ਼ਾ 'ਚ ਲਿਖ ਦਿਓ, ਵੰਡੋ, ਤੁਹਾਡੇ ਟਰੱਕ ਭਰੇ ਨਾਲ ਚੱਲਣ ਪ੍ਰਸ਼ਾਦ ਦੇ ਤੌਰ 'ਤੇ ਇਹ ਦਿਓ।
ਪਰ ਨਹੀਂ ਹੋ ਸਕੀ ਗੱਲ, ਪਰ ਠੀਕ ਹੈ ਹੋਰ ਬਹੁਤ ਕੁਛ ਕਰ ਰਹੇ, ਲੇਕਿਨ ਇਹ ਕੰਮ ਜਿਹੜਾ ਇਹ ਵੀ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਇਹ ਦੇਰ ਤੱਕ ਰਹਿਣ ਵਾਲਾ। ਅਗਰ ਤੁਹਾਨੂੰ ਕਿਤਾਬ ਮਿਲ ਗਈ, ਤੁਸੀਂ ਅੱਜ ਨਹੀਂ ਪੜੋਗੇ, 10 ਸਾਲ ਬਾਅਦ, 20 ਸਾਲ ਬਾਅਦ, 50 ਸਾਲ ਬਾਅਦ ਕੋਈ ਹੋਰ ਪੜ ਲਏਗਾ, ਬਿਲਕੁਲ ਜੀ, ਤਾਂ ਉਸ ਵਕਤ ਲੋਕ ਮਹਿਸੂਸ ਕਰਨਗੇ ਕਿ ਯਾਰ ਅਸੀਂ ਗੁਰੂ ਨਾਨਕ ਤੋਂ ਵਿਛੜੇ ਰਹੇ ਹਾਂ ਅਤੇ ਤਾਂ ਹੀ ਪਰੇਸ਼ਾਨ ਰਹੇ ਹਾਂ। ਗੁਰੂ ਨਾਨਕ ਨੇ ਸਾਨੂੰ ਆਪ ਕੁਦਰਤ ਰੋਟੀ ਖਾ ਕੇ ਵੀ ਸਾਨੂੰ ਮਲਕ ਭਾਗੋ ਤੋਂ ਆਜ਼ਾਦ ਕਰਾਤਾ ਉਸਨੇ, ਕਿੱਡੀ ਗ੍ਰੇਟਨੈਸ ਹੈ ਗੁਰੂ ਦੀ, ਸਾਨੂੰ ਸਿੱਖਿਆ ਦੇ ਰਿਹਾ, ਤਾਂ ਅਸੀਂ ਲਾਲਚ ਫਸੇ ਹਾਂ, ਅਸੀਂ ਮੋਹ ਮਾਇਆ 'ਚ ਪਏ ਹਾਂ। ਉਸਨੇ ਆਪਣੇ ਬੱਚਿਆਂ ਨੂੰ ਪਰੇ ਕਰਤਾ, ਲੈਣੇ ਨੂੰ ਗੱਦੀ ਦੇ ਦਿੱਤੀ, ਐਡੀ ਵੱਡੀ ਗੱਦੀ ਦੇ ਦਿੱਤੀ, ਉਹਨੇ ਕਿਹਾ ਜਿਹੜਾ ਡਿਜ਼ਰਵਿੰਗ ਹੈ ਮੈਂ ਉਸਨੂੰ ਦੇਣੀ, ਮੇਰੇ ਬੱਚੇ ਜਿਹੜੇ ਇਸ ਦੇ ਮੁਕਾਬਲੇ 'ਚ ਨਹੀਂ। ਅਸੀਂ ਹਰ ਗੱਲ ਕੁਝ ਵੀ ਅਸੀਂ ਆਪਣੇ ਪਰਿਵਾਰ ਬਾਰੇ ਪਹਿਲਾਂ ਸੋਚਦੇ ਹਾਂ, ਬਿਲਕੁਲ, ਮਾਵਰਾ ਵੀ ਹੈ ਵੀ ਅੰਨਾ ਵੀ ਵੰਡੇ ਰਿਓੜੀਆਂ ਤੇ ਬੜਬੜਾ ਆਪਣੇ ਨੂੰ ਦੇਵੇ ਜੀ। ਸੋ ਇੱਕ ਯਤਨ ਹੈ ਮੈਂ ਸਮਝਦਾ, ਔਰ ਇਸ 'ਚ ਮੈਨੂੰ ਖੁਸ਼ੀ ਹੈ ਕਿ ਮੈਂ ਜਦੋਂ ਇੱਥੇ ਚੜ੍ਹਦੀ ਕਲਾ ਅਦਾਰੇ 'ਚ ਆਉਂਦਾ ਜੀ, ਇਹ ਬੱਚੇ ਵੀ ਮੈਨੂੰ ਬਹੁਤ ਪਿਆਰ ਕਰਦੇ ਹਨ, ਉਹਨਾਂ ਦੀ ਇਹ ਬੰਦਿਸ਼ ਹੈ ਜਦੋਂ ਇੱਥੇ ਆਏਗਾ ਕੁਛ ਨਾ ਕੁਛ ਤੂੰ ਇੱਥੇ ਬੋਲ ਕੇ ਜਾਣਾ, ਤਾਂ ਕਿ ਅਸੀਂ ਬਿਲਕੁਲ ਜੀ ਸੇਧ ਮਿਲਦੀ ਹੈ ਦਰਸ਼ਕਾਂ ਨੂੰ, ਸੇਧ ਮਿਲਦੀ ਹੈ, ਪ੍ਰੇਰਨਾ ਮਿਲਦੀ ਹੈ ਚੰਗੇ ਕਾਰਜ ਕਰਨ ਦੀ, ਬਿਲਕੁਲ ਜੀ, ਅਸੀਂ ਤੁਹਾਨੂੰ ਰੋਜ਼ ਸੁਣਦੇ ਰਹਿੰਦੇ। ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਜਿਹੜੇ ਗੈਰ ਸਿੱਖ ਨੇ ਉਹਨਾਂ ਦੇ ਅੰਦਰ ਬੜੀ ਖੁਸ਼ੀ ਮਿਲਦੀ ਹੈ ਜਦੋਂ ਬੁੱਕ ਪੜ੍ਹਦੇ ਨੇ, ਜਿਵੇਂ 550 ਸਾਲਾ ਪ੍ਰਕਾਸ਼ ਪੁਰਬ, ਅਤੇ ਅਜੇ ਵੀ ਦੁਨੀਆਂ ਦੇ ਵਿੱਚ ਕਈ ਇਹੋ ਜਿਹੇ ਲੋਕ ਹੋਣਗੇ ਜਿਨ੍ਹਾਂ ਨੂੰ ਗੁਰੂ ਨਾਨਕ ਬਾਰੇ ਪਤਾ ਨਹੀਂ ਹੋਏਗਾ। ਬਾਕੀ ਅਸੀਂ ਪਿੱਛੇ ਰਹਿ ਗਏ ਜੇ ਅਸੀਂ 50 ਸਾਲ ਪਹਿਲਾਂ ਇਸ ਕਾਰਜ ਵੱਲ ਆਏ ਹੁੰਦੇ, ਲਿਟਰੇਚਰ ਛਾਪਿਆ ਹੁੰਦਾ, ਗਿਆਨ ਮਹਾਰਾਜ ਦਾ ਵੰਡਿਆ ਹੁੰਦਾ, ਤਾਂ ਹੋਰ ਦ੍ਰਿਸ਼ ਹੋਣਾ ਸੀ। ਅਸੀਂ ਮੈਨੂੰ ਇੰਗਲੈਂਡ ਤੋਂ ਟੈਲੀਫੋਨ ਆਈ ਹੈ ਜੀ, ਤੁਹਾਡੀ ਇਹ ਕਿਤਾਬਾਂ ਜਦੋਂ ਇੱਥੇ ਅਸੀਂ ਸਿੱਖ ਮਿਸ਼ਨਰੀ ਵੱਲੋਂ ਵੰਡੀਆਂ ਅਤੇ ਗੋਰਿਆਂ ਨੂੰ ਦਿੱਤੀਆਂ ਨੇ ਇੰਗਲੈਂਡ 'ਚ ਜੀ, ਤਾਂ ਉਹਨਾਂ ਸਾਡੇ ਕੋਲ ਹੋਰ ਕਿਤਾਬਾਂ ਮੰਗਵਾਈਆਂ, ਔਰ ਅਸੀਂ ਉਹਨਾਂ 'ਚ ਐਕਸਲੈਂਸ ਆਫ ਸਿੱਖਿਜ਼ਮ, ਨਾਨ ਸਿੱਖ ਵਿਊਜ਼, ਐਕਸਲੈਂਸ ਸਿੱਖਿਜ਼ਮ ਜੀ, ਐਂਡ ਗਲਿੰਪਸਿਸ ਆਫ ਹਰਿਮੰਦਰ ਦਾ ਗੋਲਡਨ ਟੈਂਪਲ ਜੀ, ਅਤੇ ਇਹ ਜਿਹੀਆਂ ਕਿਤਾਬਾਂ ਅਸੀਂ ਉਹਨਾਂ ਨੂੰ ਦਿੱਤੀਆਂ। ਔਰ ਕਹਿੰਦਾ ਕਮਾਲ ਦੀ ਗੱਲ ਹੈ ਕਿ ਉਹਨਾਂ ਨੇ ਇਹ ਦੋ ਕਿਤਾਬਾਂ ਔਰ ਇੱਕ ਗੁਰੂ ਨਾਨਕ ਸਾਹਿਬ ਦੀ, ਇਹ ਤਿੰਨੇ ਆਪਣੀ ਟੈਕਨੀਕ ਵਿੱਚ ਉਹਨਾਂ ਨੂੰ ਡੱਬੀਆਂ ਵਿੱਚ ਪਾ ਕੇ ਜੀ, ਡੀਸਾਈਫਰ ਕਰਨ ਦਾ ਫਾਰਮੂਲਾ ਵਿੱਚ ਪਾ ਕੇ ਪਤਾਲ 'ਚ ਦੱਬਤੀਆਂ, ਜਿੱਥੇ ਉਹਨਾਂ ਹੋਰ ਲਿਟਰੇਚਰ ਦੱਬਿਆ ਸਮੁੰਦਰ ਦੇ ਥੱਲੇ, ਕਿ ਜੇ ਦੁਨੀਆਂ ਗਰਕ ਵੀ ਹੋ ਜਾਏ, ਬਿਲਕੁਲ ਜੀ, 10,000 ਸਾਲ ਬਾਅਦ ਵੀ ਕੋਈ ਕੱਢੇ ਤੇ ਇਹ ਨਿਕਲ ਆਇਆ ਲਿਟਰੇਚਰ। ਔਰ ਉਹਨਾਂ ਸਾਨੂੰ ਚਿੱਠੀ ਲਿਖੀ ਵੀ, ਇਹਦੀ ਤੁਹਾਡੀਆਂ ਦੋ ਕਿਤਾਬਾਂ ਅਸੀਂ ਵਿੱਚ ਰੱਖੀਆਂ, ਮੈਂ ਸਮਝਦਾ ਇਹ ਵੀ ਇੱਕ ਬੜੇ ਮਾਣ ਦੀ ਗੱਲ ਹੈ, ਬਿਲਕੁਲ ਜੀ। ਔਰ ਜੋ ਕਿਤਾਬਾਂ ਉਹਨਾਂ ਨੇ ਚੰਗੀਆਂ ਸਮਝੀਆਂ ਤਾਂ ਹੀ ਰਿਜ਼ਲਟ ਕੀਤੀਆਂ, ਉਹਨਾਂ ਨੇ ਵੀ ਇਹ ਸੋਚਿਆ ਸਿੱਖਾਂ ਨਾਲ ਸੰਬੰਧ, ਉਹ ਇਹ ਕਹਿੰਦੇ ਨੇ ਵੀ ਇੱਕ ਅੱਛੇ ਇਨਸਾਨ ਨਾਲ ਸੰਬੰਧ, ਬਿਲਕੁਲ ਜੀ, ਇਨਸਾਨ ਹੀ ਬਣਾਉਂਦੀ ਹੈ ਗੁਰਬਾਣੀ, ਇਨਸਾਨੀਅਤ ਵੱਲ ਪ੍ਰੇਰਦੀ ਹੈ, ਚੰਗਾ ਇਨਸਾਨ ਬਣ। ਜੇ ਇਹ ਗੱਲ ਹੈ ਤਾਂ ਉਹ ਕਹਿੰਦੇ ਇਹ ਰੋਲ ਮਾਡਲ ਬਣ ਸਕਦੀਆਂ ਕਿਤਾਬਾਂ, ਕਿ ਦੁਨੀਆਂ ਨੂੰ ਸੇਧ ਦੇ ਸਕਦੀਆਂ, ਕਿ ਜੇ ਸਿੱਖ ਚੰਗਾ, ਉਸਨੇ ਕਦੇ ਪਰਵਾਹ ਹੀ ਨਹੀਂ ਕੀਤੀ, ਬੰਦਾ ਬਹਾਦਰ ਨੂੰ ਗੁਰੂ ਸਾਹਿਬ ਨੇ 20 ਸਿੰਘ ਦੇ ਕੇ 5 ਤੀਰ ਦੇ ਕੇ ਕਿਹਾ ਜਾ ਪੁੱਤਰ ਪੰਜਾਬ 'ਚ ਬਦਲਾ ਲਿਆ ਉਹਨਾਂ ਕੋਲ, ਜੀ ਉਹਨਾਂ ਨੇ ਬੱਚਿਆਂ ਦੇ ਉੱਤੇ ਹੱਥ ਉਠਾਇਆ ਜੀ, ਤੇ ਬੰਦਾ ਬਹਾਦਰ ਨੇ ਇਹ ਨਹੀਂ ਕਿਹਾ ਮਹਾਰਾਜ ਇੱਕ ਪਾਸੇ ਐਡੀ ਵੱਡੀ ਸਲਤਨਤ ਹੈ, ਮੇਰੇ 20 ਬੰਦੇ ਉੱਥੇ ਕੀ ਕਰਨਗੇ, ਉਹਨੇ ਕਿਹਾ ਠੀਕ ਹੈ ਗੁਰੂ ਦੇ ਥਾਪੜੇ ਤੇ ਮਾਨ, ਤੁਹਾਡਾ ਥਾਪੜਾ ਮੈਂ ਪਿੱਛੇ ਹਟ ਸਕਦਾ, ਉਹਨੇ ਰਾਜ ਸਥਾਪਿਤ ਕਰਕੇ ਦਿਖਾਤਾ। ਇਹ ਹੈ ਸਿੱਖਾਂ ਦੀ ਹਿੰਮਤ ਬਹਾਦਰੀ, ਔਰ ਮੇਰੀ ਕਿਤਾਬ ਹੈ ਬਹੁਤ ਹੀ ਵਧੀਆ ਸਿੱਖਾਂ ਦੀ ਵਿਚਿੱਤਰ ਗਾਥਾ ਜੀ, ਬਸ ਸਿੱਖਾਂ ਨੇ ਜੋ ਕੁਛ ਕੀਤਾ ਦੁਨੀਆਂ 'ਚ ਕਿਸੇ ਨੇ ਕੀਤਾ ਹੀ ਨਹੀਂ ਹੈਗਾ, ਤਾਂ ਮੈਂ ਸਮਝਦਾ ਅਗਰ ਉਹ ਪੜ੍ਹੇਗਾ ਤਾਂ ਉਹ ਵੀ ਮਹਿਸੂਸ ਕਰੇਗਾ ਕਿ ਇਹ ਤਾਂ ਹੈ ਹੀ ਲਾਜਵਾਬ, ਇਹ ਮੋਨਾਲਟੀ ਵਿੱਚ ਵੀ ਰਹਿਣ ਤਦ ਵੀ ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਇਹ ਸੇਵਾ 'ਚ ਲੱਗੇ ਹੋਣ ਤਦ ਵੀ ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਅਗਰ ਇਹ ਜੰਗ 'ਚ ਲੱਗ ਜਾਣ ਤਦ ਵੀ ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਇਹ ਹੈ ਹੀ ਗੁਰੂ ਦੇ ਸਜਾਏ ਐਸੇ ਮਹਾਨ ਇਨਸਾਨ ਜਿਹਨਾਂ ਦੇ ਅੰਦਰ ਮਨੁੱਖਤਾ ਦੀ ਸੇਵਾ, ਦੇਸ਼ ਦੀ ਸੇਵਾ, ਇਨਸਾਨੀਅਤ ਦੇ ਗਰੀਬ ਬੰਦੇ ਦੀ ਸੇਵਾ, ਹਰ ਕਿਸਮ ਦੀ ਸੇਵਾ, ਭਾਵੇਂ ਆਪਣੀ ਜਾਨ ਵੀ ਉਹਦੇ ਲਾਣੀ ਪਵੇ ਜੀ। ਡਾਕਟਰ ਸਾਹਿਬ, ਤੁਸੀਂ ਜਿਵੇਂ ਤੁਹਾਡੀਆਂ ਜਿਹੜੀਆਂ ਬੁੱਕਸ ਦਾ ਖਜ਼ਾਨਾ ਇਹ ਬੇਮਿਸਾਲ ਹੈ, ਇਹਨਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇੱਕ ਇੱਕ ਸ਼ਬਦ ਦੇ ਵਿੱਚੋਂ ਕਈ ਕੀ ਅਰਥ ਨਿਕਲਦੇ ਨੇ, ਉਵੇਂ ਹੀ ਆਪ ਜੀ ਦੀਆਂ ਜਿਹੜੀਆਂ ਵਿਚਾਰਾਂ ਨੇ, ਗੱਲਾਂ ਨੇ, ਉਹ ਵੀ ਬੜੀਆਂ ਬੇਮੁੱਲੀਆਂ ਨੇ, ਜਿਹਨਾਂ ਦਾ ਭਾਵ ਕਿ ਸਾਡੇ ਦਰਸ਼ਕਾਂ ਦੇ ਉਮੀਦ ਕਰਦੇ ਹਾਂ ਕਿ ਪੂਰਾ ਲਾਹਾ ਲਿਆ ਹੋਏਗਾ। ਆਪ ਜੀ ਸਾਡੇ ਸਟੂਡੀਓ ਵਿੱਚ ਆਏ, ਆਪ ਜੀ ਦਾ ਬਹੁਤ ਧੰਨਵਾਦ ਜੀ, ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਨੂੰ ਆਪਣਾ ਸਮਾਂ ਕੀਮਤੀ ਇਸ ਤਰ੍ਹਾਂ ਦਿੰਦੇ ਰਹੋਗੇ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਗਿਆਨੀ ਸਰੂਪ ਸਿੰਘ ਜੀ ਅਲੱਗ ਜੀ, ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਹੁਣ ਤੁਸੀਂ ਮੈਨੂੰ ਮਨਦੀਪ ਕੌਰ ਖਾਲਸਾ ਨੂੰ ਦਿਓ ਅੱਗੇ, ਸਤਿ ਸ਼੍ਰੀ ਅਕਾਲ ਜੀ।